صلواتك عليه وعلى آبائك في هذه الساعة وفي كل ساعة من ساعة إلى الأنهار بليم وحافظ المدار ومن أسرع بدليل وإن أنت عادتك أبو أردك عفو أنت وقت يا رب محمد وعلى محمد حضرين مجلس تسجيل الحبيب أبونا سنة والدين لكنا سنة مرحومين لكنا بانيان لجتنا مرحومين اسمين لكنا مالك فردوس بالخصوص بطولين على تسجيل ذكر باشا بجاب جتنا بي اولاد مالك اولاد رينا اتتاك بي كرس تي اولاد مالك اولاد رينا جتنے مومن اولاد ندینہ واسطے شکر مالک اولاد ندینہ جتنے بیمار ہیں مالک شفا کلی عطا جتنے بجرم قید ہیں مالک رہائی عطا خلوص دل العالمین ہم سے سارے مالک میرے بھائی تک کے پاس رہائی عطا لا آمین عزاداری کی حفاظت فرما شیعت بندوں میں شیعت کی حفاظت فرما مالک کا سفار اس کے ہونے کے وارث آئے سر حقیقی وارث کا جن ظہور اللہم صلی علی محمد و آل محمد نعرہ تکبیر نعرہ رسالت واجب سمجھ کے ہاتھ بلند کر کے واجب بلند اور پورے کلیجے کی طاقت نال نجف دی دیواراں تک صدا جاوے حیدری حسینیت جدیدیت اہل بیت دشمن تلانت بطول دشمن تلانت بطول بابے دشمن تلانت بابا دے بلند سالبا مجلس کی قبولیت واسطے ایسی سلوات پڑھو وارث میرے اور تو اعتراضی ہو مجلس کا ماحول جنت بن گیا سی سارے مل کے سارے ماشاء اللہ لا حول ولا قوۃ الا باللہ العلی العظیم اعوذ باللہ من الشیطان الرجیم بسم اللہ الرحمن الرحیم جتنے سید موجود ملے سیدان جدا محمد
رحمت دي يتيم و مظلوم مثل لوگ انو کربلا تازہ ہو گئے
کس مذہب کا بندہ آئی اور نہ کہ جڑا پشاور ظلم ہوئے کربلا وچ ہی ہو جے ظالم انہاں حسین دے چوٹیاں والے نو شہید کیتا اے تا فطرت تے جڑے چٹیاں داڑیاں لے آئے بیٹھے کہ ماں دا جھولیا لا مر ملے بابا کا دن کوئی ماں کپڑے جڑے دیے کوئی ماں بال دے جو پیوان والے برتن جڑے دیے چوٹیاں لگا میں بسائے پڑھنا آج آمد پورا لیا
ਸਾਰੀਆਂ ਮੇਰੀਆਂ ਐਸੀਆਂ ਭੈਣਾਂ ਆਈਆਂ ਬੈਠੀਆਂ ਜਿਹੜੀਆਂ ਔਲਾਦ ਵਾਸਤੇ ਸਿੱਖਦੀਆਂ, ਅੱਜ ਸਾਡੇ ਤੇ ਅਹਿਸਾਨ ਕਰਿਆ ਝੋਲਾ ਆਪਣੇ ਸਾਨੂੰ ਸ਼ਹਾਦਤ ਪੂਰੀ ਸੁਣਾਵੇ ਅੱਜ ਪਿੰਨ ਲਵੇ ਜੇ ਖਲੂਸ ਨਾਲ ਔਲਾਦ ਮੰਗੀ ਹੋਈ ਤਾਂ ਦੇ ਸਾਲ ਕਰੀ ਝੋਲੀਏ ਪੁੱਤਰ ਉਸਤੇ ਸਾਰੀ ਰਾਤ ਕਿਸਮਤ ਤੇ ਮਿਹਨਤ ਰਹਿੰਦੀ ਰਹੀ ਕਾਸ਼ ਮੇਰਾ ਪੁੱਤਰ ਜਵਾਨ ਆਉਂਦਾ
ਜਿਵੇਂ ਪਈਆਂ ਮਾਵਾਂ ਆਪਣੇ ਪੁੱਤਰਾਂ ਦੀ ਤਰਬੀਅਤ ਬੈਠੀਆਂ ਕਰਦੀਆਂ, ਮੈਂ ਆਪਣੇ ਅਸਗਰ ਨੂੰ ਆਖਾਂ ਅੱਜ ਤੋਂ ਹੀ ਅਕਬਰ ਤੋਂ ਪਹਿਲੇ ਲਾ ਮਰਹਬਾ ਅਲੀ ਦੀਆਂ ਧੀਆਂ ਰਾਜ਼ੀਓ ਮਾਂ ਪਿਓ ਦੇ ਨਸੀਬ ਮੌਲਾ ਜ਼ਿੰਦਗੀ ਕਰੀ ਯਾਰ ਛੋਟਾ ਬੱਚੇ ਸੰਤ ਦੇ ਬੱਚੇ ਨੂੰ ਆਪਣਾ ਨਹੀਂ ਪਤਾ ਹੁੰਦਾ ਇੱਕੋ ਘੱਟ ਮੋਈ ਦੇ ਜੇ ਸੰਤ ਦੇ ਬੱਚੇ ਹੀ ਕੋਲ ਲਾ ਕੇ ਬੈਠੇ ساری رات تربیت کیتی ہے ایک دم پتر نو کفن پوا لے سن احمد مرالے رومن واسطے لفظ پتھر نہیں آتے یہ میری آواز تیرے تک پہنچتی پی ہے ایک دم پتر نو کفن پوا لے سن دعا میں اپنے پتر دی تربیت کر لے سن حسین فرمایا لے جا تیرا پتر ہے جتنی دیر دل آکی پتر کو تیار کر جتنی دیر آکی پتر دے وقت کیوں میرے ہاتھ ہے جلدی نال لے اس علیحدہ خیمے چلایا ہے جوڑی دی مجلس وچ میں دسیا بچیاں دی تیاری ماں ماں کریں گی ماں بچے کو تیار کرنا ہوئے نا تاکہ سب تو پہلے ماں کو پانی دی ضرورت ہے ماں چوٹیاں دھوئیں دیئے پانی نال بات ماں دے دیئے کگی بات ماں پہن دیئے پوشاکا ਜਿਹੜਾ ਕੋਈ ਪਰੇਸ਼ਾਨ ਹੈ ਮਾਲਕ ਉਹਦੀ ਪਰੇਸ਼ਾਨੀ ਦੂਰ ਕਰੇ ਜਿਹੜਾ ਮਕਰੂਹ ਹੈ ਮਾਲਕ
ਦਾ ਪਹਿਲੇ ਸੱਜਾ ਪਾਸਾ ਪਾੜਾ ਹੈ, ਵੱਧ ਖੱਬਾ ਪਾਸਾ ਪਾੜਾ ਹੈ, ਵੱਧ ਗਿਰੇ ਬਾਨ ਫਾੜਾ ਹੈ, ਵੱਧ ਕਮਰ ਬੰਦ ਬਧਾਏ। ਕੋ ਲਾ ਕੇ ਰਹੋ ਮਾਤਮ ਕਰਕੇ ਰਹੋ, ਅਲੀ ਦੀਆਂ ਦੀਆਂ ਨੂੰ ਤੇਰਾ ਮਾਤ ਹਲੋ ਵੀ ਅਲੀ ਦੀਆਂ ਦੀਆਂ ਹੌਸਲੇ ਨਾਲ ਕਬੂਲੀਅਤ ਵੇਲਾ ਹੀ ਨੇ ਬਦ ਕਿਸਮਤ ਜੇ ਅੱਜ ਨਾ ਮੰਗਿਆ ਜ਼ਿੰਦਗੀ ਦਾ ਕੋਈ ਪਤਾ ਨਹੀਂ। ਮਾਂ ਪੱਗ ਬਣਾ ਕੇ ਨਾ ਪੱਗ, ਮਾਂ ਅਲੀਅਸ ਕਰਦੀ ਤਾਤੁਲ ਹਨਕ ਵਲਾਈ, ਤਾਤੁਲ ਹਨਕ ਵਲਾ ਕੇ ਜਿਹੜੀ ਮਾਂ ਪੁੱਤ ਨਾਲ ਅੱਜ ਗੱਲਾਂ ਕੀਤੀਆਂ ਸਾਰੇ ਕਾਨੂੰਨ ਜਾਣਦੀ ਹੈ। ਤੇਰਾ ਬਾਬਾ ਇਮਾਮ ਕਾਇਨਾਤ ਦੀ ਹੁਜਤ ਹੈ, ਤੈਨੂੰ ਬਾਬਾ ਲੈ ਵੇ ਸੀ ਮੈਦਾਨ ਵਿੱਚ। ਅਰਬ ਦੇ ਲੋਕ ਹਮ ਵਜ਼ਨ ਨਾਲ ਲੜਦੇ, ਕਦਾ ਇੱਕ ਬੱਚਿਆਂ ਨਾਲ ਨਹੀਂ ਲੜਦਾ। ਅਸਗਰ ਤੇਰਾ ਤਾਂ 6 ਮਾਹ ਦਾ ਸਨ, ਤੈਂ ਜੰਗ ਨਹੀਂ ਮਨ ਕਰਨੀ। ਤੇਰੇ ਬਾਬੇ ਤੈਨੂੰ ਹੱਥਾਂ 'ਤੇ ਚਾ ਕੇ 9 ਲੱਖ ਦੇ ਸਾਹਮਣੇ ਕਰਨੀ ਹੈ ਹੁਜਤ ਤਮਾਮ। ਤੇਰਾ ਬਾਬਾ ਮੰਗਸੀ 9 ਲੱਖ ਪਾਣੀ, ਕੋਈ ਤਾਂ ਹੋ ਸੀ ਜਿਹੜੀ ਤੇਰੇ ਜਿਤਨੀ ਔਲਾਦ ਹੋ ਸੀ। ਇੱਕ 2 ਦਰਿਆ ਠਾਠਾ ਮਾਰ ਕੇ ਪਿਵਾਂ ਦੇ ਅਸਕਰ, ਤੈਂ ਚੋਖਾ ਪੀਣਾ। ਅਗਰ ਕੋਈ ਸਾਹਿਬ ਔਲਾਦ ਬੰਦਾ ਤੇ ਕੋ ਪਾਣੀ ਦੇਵੇ ਹੀ ਸਹੀ ਪੀਵਣਾ, ਅਗਰ ਤੇ ਪਾਣੀ ਨੂੰ ਲਾਇਆ ਮੈਂ ਮਾਂ ਨਾ ਬਖਸ, ਮੈਂ ਖੀਰ ਦਾ ਹੱਕ ਹੀ ਨਾ ਬਖਸ ਪਿਸਾ। ਪੁੱਤਰ ਹਾਜ਼ਰ ਪਾਣੀ ਦਿਓ। ਇੱਕ ਕਮੀਨਾ ਬਕਵਾਸ ਕਰਕੇ ਤੇ ਪੀਂਦਾ ਆਪੇ ਨਾ ਬਾਲ ਕਰੇ ਹੁਸੈਨ ਦਾ ਕਰ ਮੇਰਾ ਪੁੱਤਰ ਮੰਗੇ ਫਿਰ ਤਾਂ ਦੇਸ, ਹਾਂ ਹੁਸੈਨ ਅਗਰ ਤੇਰਾ ਅਸਕਰ ਮੰਗੇ ਨਾ ਫਿਰ ਅਸਾਂ ਦੇਸੋ। ਪੁੱਤਰ ਨੂੰ ਹੱਥਾਂ 'ਤੇ ਚਾਹੇ ਆਖਿਆ ਪਾਣੀ ਮੰਗ ਜੀ, ਮੈਂ ਮੇਰੀ ਮਾਂ ਪਿਓ ਦੇ ਦਰਬਾਰ 'ਚ ਹੱਕ ਪਾਣੀ ਮੰਗੇ ਅਨਾ ਅਤਸ਼ਾਮ। ਮੈਂ ਦੱਸਾਂ ਜਿਸ ਜ਼ਬਾਨ ਨਾਲ ਕਿਸੇ ਦਾ ਤਾਲਕ ਆਈ, ਹਰ ਕਹੇ ਆਪਣੀ ਬੋਲੀ ਵਿੱਚ ਅਲੀ ਅਸਕਰ ਦਾ ਪਾਣੀ ਮੰਗਣ ਸੁਣਿਆ, ਫੌਜੀਆਂ ਹਥਿਆਰ ਸੱਟ ਦਿੱਤੇ, ਤੀਰਾਂ ਨੇ ਤੀਰ ਸੱਟੇ, ਤਲਵਾਰੀਆਂ ਨੇ ਤਲਵਾਰੀ ਸੱਟੀਆਂ, ਨੇਜ਼ਿਆਂ ਨੇ ਨੇਜ਼ੇ ਸੱਟੇ। ਇੱਕ ਪੈ ਦੇ ਕੰਨ ਦਰਿਆ ਪੈ ਵਾਂਗੇ ਬੱਚੇ ਆਪ ਮੰਗਿਆ, ਸ਼ਾਮੀ ਚ ਖਲੋਤਾ ਬਗੈਰਤ ਅਤੇ ਯਾਰ ਇਸ ਬੱਚੇ ਪਾਣੀ ਮੰਗੇ। ਮੈਨੂੰ ਈਸਾ ਤੇ ਮਰੀਮ ਦਾ ਕਿੱਸਾ ਯਾਦ ਆਇਆ, ਮੈਦਾਨ ਵਿੱਚ ਪਿਓ ਦੀ ਸਿਦਾਕਤ ਦੀ ਗਵਾਹੀ ਦਿੱਤੀ ਸੀ। ਇੱਕੋ ਦਰਿਆ ਮੁੱਕ ਵੱਜਣ ਇਹਨਾਂ ਹਥਿਆਰ ਸੱਜੇ ਅਲੀ ਅਸਗਰ ਦੀ ਜੰਗ 9 ਲੱਖ ਪਿਆ ਸੱਚ ਬਾਫੀ ਹੋ ਗਏ। ਤੀਰਾਂ ਨੇ ਤੀਰ ਸੱਟੇ, ਤਲਵਾਰੀਆਂ ਨੇ ਤਲਵਾਰੀ ਸੱਟੀਆਂ, ਨੇਜ਼ਿਆਂ ਨੇ ਨੇਜ਼ੇ ਸੱਟੇ। ਇੱਕ ਮਹੀਨਾ ਦਿਨ ਸ਼ਰਮ ਕਰੋ ਪਾਣੀ ਦੇ ਅੱਲਾ ਲਾਨਤ ਕਰੇ ਉਮਰ ਇਬਨ ਸਾਦ ਤੇ, ਇਸ ਆਪਣੇ ਲਸ਼ਕਰ ਤੇ ਨਿਗਾਹ ਮਾਰੀ, ਤੈਨੂੰ ਪੂਰਾ ਲਸ਼ਕਰ ਬਾਗੀ ਨਜ਼ਰ ਆ। ਇੱਕ ਲਾਲਚੀ ਹੁਰਮਲਾ ਦਿਸਿਆ ਸੀ, ਦੌਲਤ ਹੁਰਮਲੇ ਦੇ ਕੋਲ ਆ, ਤਾਰੀਖ ਸੀ 70 ਕੁੱਤੇ ਦੀ ਹਿੱਸ ਰੱਖਦਾ ਮੱਛਲੀ ਤੋਂ
ਮੱਛਲੀ ਮੂੰਹ ਕੱਢਿਆ ਨਾ, ਦਰਿਆ ਦੇ ਵਾਸੀ ਲੋਕ ਬੈਠੇ ਹੋ, ਇਸ ਕਮੀਨੇ ਦਾ ਇਤਨਾ ਨਿਸ਼ਾਨਾ ਆਈ ਤੇ ਅੱਖ ਦਾ ਜੋ ਨਿਸ਼ਾਨਾ ਕਰਕੇ ਤੀਰ ਮਾਰਿਆ, ਮੱਛਲੀ ਦੀ ਅੱਖ ਬਹਿ ਆਵੇ, ਘੋੜੇ ਤੇ ਬਹਿ ਕੇ ਉੱਡਦੇ ਹੋ, ਪੱਖੀ ਨੂੰ ਤੀਰ ਮਰਿੰਦਾ, ਪੱਖੀ ਜ਼ਮੀਨ ਤੇ ਬਹਿ ਜਾਂਦਾ। ਇਹਨੂੰ ਤੀਨ ਅੰਦਾਜ਼ ਸਮਝ ਕੇ ਆਪਣੀ ਫੌਜ ਦੀ ਸ਼ਿਕਸਤ ਦੇ ਕੇ ਇਹਦੇ ਖੈਮੇ ਚ ਆਏ, ਅਤੇ ਜਲਦੀ ਕਰ ਹੁਸੈਨ ਦੇ ਪੁੱਤਰ ਦੀ ਕਲਾਮ ਨੂੰ ਕਤਲ ਕਰ। ਅਹਿਮਦ ਕੁਰਾ ਲਿਓ, ਇਹਦਾ ਬਹਿਰਤ ਆਈ ਨਾ, ਇਹਦਾ ਦਾਲ ਅਤੇ ਸਾਥ ਦਾ ਪੁੱਤਰ, ਜਿਹੜਾ ਮੈਂ ਗਾਜ਼ੀ ਤੇ ਹਮਲਾ ਕੀਤਾ ਨਾ, ਮੈਂ ਸਾਰੇ ਤੀਰ ਚਲਾ ਛੋੜੇ, ਮੇਰੇ ਕੋਲ ਤੀਰ ਮੁਕਤ ਹੈ, ਹੋਰ ਤੀਰ ਮੇਰੇ ਕੋਲ ਕੋਈ ਨਹੀਂ, ਜਿਹੜਾ ਮੈਂ ਅਲੀ ਅਸਗਰ ਵਾਸਤੇ ਚਾਹਵਾਂ। ਮਾਲਿਕ ਦਰਜਾਤ ਬੁਲੰਦ ਕਰੇ, ਆਗਾ ਨਸੀਮ ਅਬਾਸ ਰਿਜ਼ਵੀ ਦੇ ਆਲੇ ਮਦੀਨਾ ਯਕੀਨਨ ਮਾਸੂਮੀਨ ਦੀ ਕਚਹਿਰੀ ਵਿੱਚ ਇਸ ਤੀਰ ਤੋਂ ਇਸ਼ਾਰਾ ਕੀਤਾ ਹੈ। ਹੁਰਮਲੇ ਦੀ ਖਾ ਨਿਕਲੀ, ਅਗਰ ਸਾਧ ਦਾ ਪੁੱਤਰ ਸ਼ਰਮ ਕਰ, ਇਹ ਤਾਂ ਉਹ ਤੀਰ ਹੈ ਅਰਬ ਦੇ ਸਰਦਾਰਾਂ ਕੁਰਾਨ ਚ ਆਇਆ, ਇਹ ਤੀਰ ਇਨਸਾਨਾਂ ਤੇ ਨਹੀਂ ਚਲਾਉਣਾ, ਇਹਦੇ ਨਾਲ ਤਾਂ ਉੱਠ ਨਹਰ ਕਰੀਂਦੇ, ਇਹ ਤਾਂ ਹਾਥੀਆਂ ਦੀ ਜੰਗ ਵਿੱਚ ਇਸਤੇਮਾਲ ਹੁੰਦਾ, ਇਹ ਤਾਂ ਜੰਗੀ ਘੋੜਿਆਂ ਤੇ ਇਸਤੇਮਾਲ ਹੁੰਦਾ, 6 ਮਾਹ ਦੇ ਬੱਚੇ ਵਾਸਤੇ ਇਤਨਾ ਵਜ਼ਨੀ ਕੀ ਅਮੀਰ ਨਾ ਬਣ, ਅਦਾਰ ਬਣ, ਹੁਣ ਮੇਰੇ ਨਾਲ ਸਫ਼ਰ ਕਰੇ। ਜਿਹੜੀ ਵਜ਼ਾਹਤ ਉਹਨਾਂ ਕੀਤੀ ਆਈ ਉਹਨਾਂ ਦੀ ਜ਼ਬਾਨੀ, ਉਹਨਾਂ ਦੇ ਰੂਹ ਨੂੰ ਸਲਾਮ ਪਹੁੰਚੇ। ਅਹਿਮਦ ਕੁਰਾ ਲਿਓ, ਹਲਮਾਂ ਦੇ ਦਰਮਿਆਨ ਖੜਾ, ਉਹ ਪਿੱਪੜਦਿਆਂ ਹੇਕ ਨੋਕ ਕਰ ਲੈਂਦਾ, ਜਿਹੜਾ ਬੰਦਾ ਮਲਾਦ ਵਾਸਤੇ ਸਿੱਖਦਾ ਹੈ, ਹੇਕ ਨੋਕ ਨਹੀਂ ਤਰਾਏ, ਤਰਾਏ ਸਿੱਧੀਆਂ ਨਾ ਤਰੇ ਮੁੜੀਆਂ ਹੋਈਆਂ, ਕਮ ਅਜ਼ ਕਮ ਭਾਈ ਜਾਨ ਬਾ
ਮੈਂ ਸਮਝਾਇਆ ਕੋਈ ਮਾਤਮੀਆਂ ਹੈ ਜਿਹਨਾਂ ਦੀਵਾਰਾਂ ਨਾਲ ਟਕਰਾ ਮਾਰੀਆਂ ਇਹਨੂੰ ਹੋਰ ਮੇਰੇ ਤੀਰ ਮਾਰਿਆ
ਮਿੱਟੀ ਮਾਂ ਪਾਈਏ ਦਿਲ ਪੁੱਤਰ ਦਾ ਸ਼ਿਕਮ ਆਇਆ।